19 ਸਾਲ ਦਾ ਸੀ, ਚੰਗਾ ਖਿਡਾਰੀ ਸੀ, ਪਰ ਨਸ਼ਾ ਜਿੱਤ ਗਿਆ। ਤਰਸੇਮ ਸਿਆਂ ਇਸ ਅੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ, ਪਰ ਬਸ ਹੁਣ ਹੋਰ ਨਹੀਂ। ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਤੇ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਵਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ। ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ। ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ। ਵਾਅਦਾ ਕਰੋ, ਅਸੀਂ ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਂਗੇ। ਜੇਕਰ ਜ਼ਿੰਦਗੀ ਦੇ ਵਿੱਚ ਕੁਝ ਕਰਨ ਦਾ ਜਜ਼ਬਾ ਹੋਵੇ ਤਾਂ ਫਿਰ ਮਿਹਨਤ ਜ਼ਰੂਰੀ ਹੈ। ਜਦੋਂ ਇਨਸਾਨ ਮਿਹਨਤ ਕਰਦਾ ਹੈ ਤਾਂ ਤਰੱਕੀ ਖੁਦ ਬ ਖੁਦ ਪੈਰ ਚੁੰਮਦੀ ਹੈ। ਅਜਿਹੇ ਹੀ ਦੋ ਭਰਾ ਮਿਲੇ ਜਿਨ੍ਹਾਂ ਨੇ ਉੱਚ ਪੱਧਰ ਦੀ ਸਿੱਖਿਆ ਹਾਸਲ ਕੀਤੀ, ਪਰ ਘਰ ਦੇ ਹਾਲਾਤਾਂ ਤੋਂ ਐਸਾ ਮਾਹੌਲ ਬਣਿਆ ਕਿ ਅੱਜ ਨੈਸ਼ਨਲ ਪੱਧਰ ਦੇ ਅਵਾਰਡ ਵੀ ਜਿੱਤੇ ਔਰ ਚੰਗੀ ਕਮਾਈ ਵੀ ਕਰਦੇ ਪਏ ਆ ਪਿਗ ਫਾਰਮ ਤੋਂ। ਇੰਨੀ ਪੜ੍ਹਾਈ ਲਿਖਾਈ ਕਰਕੇ ਕਿਉਂ ਪਿਗ ਫਾਰਮ ਸ਼ੁਰੂ ਕੀਤਾ, ਜਾਂ ਫਿਰ ਕਿਹਦੀ ਪ੍ਰੇਰਨਾ ਦੇ ਨਾਲ ਕੀਤਾ, ਕਿੰਨੀਆਂ ਕੁ ਔਕੜਾਂ ਆਈਆਂ। ਸਾਡੇ ਨਾਲ ਦੋਨੋਂ ਬ੍ਰਦਰਸ ਬੈਠੇ ਆ, ਗੱਲਬਾਤ ਕਰ ਲਾਂਗੇ। ਕੀ ਨਾਮ ਹੈ ਜੀ? ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਚਰਨਜੀਤ ਹੈ। ਤੁਹਾਡਾ ਭਾਜੀ? ਰਣਜੀਤ ਸਿੰਘ। ਚਰਨਜੀਤ, ਕਿਸ ਤਰ੍ਹਾਂ ਸਬੱਬ ਬਣਿਆ ਦੋਵਾਂ ਨੇ ਉੱਚ ਪੱਧਰੀ ਪੜ੍ਹਾਈ ਵੀ ਕੀਤੀ ਤੇ ਪਿਗ ਫਾਰਮ ਵੀ ਕਿਉਂ ਸ਼ੁਰੂ ਕਰ ਲਿਆ? ਸਰ ਐਕਚੁਅਲੀ ਮੈਂ ਜਦੋਂ ਦਾ ਗ੍ਰੈਜੂਏਸ਼ਨ ਕੀਤੀ, ਮੈਂ ਚਾਹੁੰਦਾ ਸੀ ਕਿ ਨਾਲ ਕੋਈ ਪਾਰਟ ਟਾਈਮ ਬਿਜ਼ਨਸ ਹੋਵੇ ਮੇਰੇ ਕੋਲ। ਪਹਿਲਾਂ ਮੈਂ ਡਿਸਪੋਜ਼ੇਬਲ ਦਾ ਵੀ ਖੋਲਿਆ ਸੀ, ਹੋਰ ਵੀ ਬੜੇ ਪਾਪੜ ਵੇਲੇ, ਬਟ ਬਾਅਦ ਵਿੱਚ ਮੈਂ ਡਾਕਟਰ ਸਰਬਜੀਤ ਸਿੰਘ ਰੰਧਾਵਾ, ਹੁਣ ਰਿਟਾਇਰਡ ਹੋ ਗਏ ਨੇ, ਸੀਨੀਅਰ ਵੈਟਰਨਰੀ ਅਫਸਰ ਸੀ ਇੱਥੇ, ਉਹਨਾਂ ਦੇ ਸੰਪਰਕ ਚ ਆਇਆ ਤਾਂ ਉਹਨਾਂ ਨੇ ਮੈਨੂੰ ਇਸ ਚੀਜ਼ ਬਾਰੇ ਗਾਈਡ ਕੀਤਾ ਕਿ ਪਿਗ ਫਾਰਮ ਜੇ ਤੂੰ ਕਰ ਸਕਦਾ ਵਾ, ਮਿਹਨਤ ਤੇ ਇੱਕ ਵਧੀਆ ਬਿਜ਼ਨਸ ਹੈ। ਉਹਦੀ ਪ੍ਰੇਰਨਾ ਦੇ ਕਰਕੇ ਫਿਰ ਮੈਂ ਸਰਕਾਰੀ ਫਾਰਮ ਗੁਰਦਾਸਪੁਰ ਤੋਂ ਟ੍ਰੇਨਿੰਗ ਹਾਸਲ ਕੀਤੀ। ਉਸ ਤੋਂ ਬਾਅਦ ਫਿਰ ਮੈਂ ਇਸ ਬਿਜ਼ਨਸ ਪਿਆ ਸ਼ੁਰੂ ਕੀਤਾ। ਤੇ ਹੁਣ ਪੜ੍ਹਾਈ ਦੇ ਨਾਲ ਨਾਲ ਜਦੋਂ ਡਿਗਰੀ ਕਰ ਲਈ, ਪਿਗ ਫਾਰਮ ਵੀ ਸ਼ੁਰੂ ਕਰ ਲਿਆ, ਸ਼ੁਰੂਆਤ ਕਿੱਦਾਂ ਹੋਈ? ਸਰ ਸਵਾਦ ਕੋਈ ਵੀ ਕੰਮ ਹੈ, ਤੁਹਾਨੂੰ ਪਤਾ ਥੋੜੀਆਂ ਔਕੜਾਂ ਤੇ ਆਉਂਦੀਆਂ ਹੀ ਆ। ਪਹਿਲਾਂ ਪਾਰਟਨਰਸ਼ਿਪ ਬ੍ਰੇਕ ਕਰਕੇ ਫਿਰ ਪ੍ਰੋਪਰਟੀਸ਼ਿਪ ਬਣੀ, ਤੇ ਉਹਦੇ ਕਰਕੇ ਬਾਅਦ ਵਿੱਚ ਕੋਈ ਸਬਸਿਡੀ ਲੋਨ ਵੀ ਜਿਹਦੀ ਹੈਲਪ ਨਾਲ ਮੈਂ ਐਸਟੈਬਲਿਸ਼ ਕਰ ਪਾਇਆ ਸਾਰੀ ਚੀਜ਼। ਪਰਿਵਾਰ ਚ ਕਹਿੰਦੇ ਬੜੀ ਮੁਸ਼ਕਿਲ ਆਈ, ਪਿਤਾ ਜੀ ਨੇ ਵੀ ਇਸ ਕੰਮ ਤੋਂ ਮਨਾ ਕੀਤਾ? ਹਾਂਜੀ, ਫਾਦਰ ਸਾਹਿਬ ਮੇਰੇ ਮਿਸਤਰੀ ਨੇ, ਲੇਬਰ ਦਾ ਹੀ ਕੰਮ ਕਰਦੇ ਆ, ਬਟ ਉਹਨਾਂ ਦੀ ਸੋਚ ਹੀ ਕਿ ਇਹ ਕੰਮ ਨਹੀਂ ਕਰਨਾ, ਤੇ ਇੰਨਾ ਪੜ੍ਹਾਇਆ ਲਿਖਾਇਆ ਵਾ, ਇਹ ਕੰਮ ਠੀਕ ਨਹੀਂ ਆ। ਤੇ ਉਹਨਾਂ ਨੇ ਸਟਾਰਟਿੰਗ ਤੋਂ ਤੇ ਨਹੀਂ ਕਾਰਪੋਰੇਟ ਕੀਤਾ, ਬਟ ਜਦੋਂ ਹੌਲੀ ਹੌਲੀ ਆਪਾਂ ਸਕਸੈਸਫੁਲ ਹੋਏ ਤਾਂ ਉਹਨਾਂ ਨੂੰ ਵੀ ਲੱਗਿਆ ਵੀ ਵਾਕਈ ਕੰਮ ਹੁਣ ਨੀਅਤ ਨਾਲ ਕਰਨ ਲਿਆ, ਔਰ ਸਕਸੈਸਫੁਲ ਵੀ ਹੋ ਗਿਆ ਤੇ ਵਧੀਆ ਕੰਮ ਹੈ। ਜਦੋਂ ਫਿਰ ਇਹ ਕੰਮ ਸ਼ੁਰੂ ਕੀਤਾ ਪਿਗ ਫਾਰਮ ਦਾ, ਸੋਚਿਆ ਸੀ ਕਿ ਇਹਦੀ ਜਿਹੜੀ ਮੰਡੀਕਰਨ ਵਾ ਜਾਂ ਇਸ ਨੂੰ ਸੇਲ ਪਰਚੇਸ ਕਰਨਾ ਕਿੱਦਾਂ ਕਰਨਾ, ਹੋ ਜਾਏਗਾ ਨਹੀਂ ਹੋਏਗਾ? ਸਾਨੂੰ ਇਹ ਚੀਜ਼ਾਂ ਨਾ ਪਹਿਲਾਂ ਪ੍ਰੀ ਪਲਾਨ ਨਹੀਂ, ਜਦੋਂ ਇਹਦੇ ਵਿੱਚ ਬੜੇ ਔਕੜ ਆਉਂਦੀਆਂ ਗਈਆਂ, ਸਾਲਵ ਹੁੰਦੀਆਂ ਗਈਆਂ। ਤੇ ਸਟਾਰਟਿੰਗ ਤੋਂ ਜਦੋਂ ਅਸੀਂ ਮਾਲ ਵੇਚਿਆ ਸੀ 60 ਰੁਪਏ ਨੂੰ ਵੇਚਿਆ ਹੈ, 60 ਰੁਪਏ ਕਿਲੋ ਦੇ ਹਿਸਾਬ ਨਾਲ, ਤੇ ਹੁਣ ਮਾਲ 210 ਤੱਕ ਵੀ ਗਿਆ। ਚਲੋ ਬਿਜ਼ਨਸ ਆ, ਹੁਣ ਕਿਤੇ ਤੇਜ਼ੀਆਂ ਵੀ ਚੱਲਦੀਆਂ, ਕਿਤੇ ਮੰਦੀਆਂ ਵੀ ਚੱਲਦੀਆਂ। ਫਿਰ ਦੋਨੋਂ ਬ੍ਰਦਰ ਹੀ ਆ ਕੇ ਦੋਨੋਂ ਬ੍ਰਦਰ ਹੀ ਆਪਾਂ ਇਹਨੂੰ ਮੈਨੇਜ ਕਰਦੇ ਆ। ਤੇ ਇਹਦੇ ਨਾਲ ਤੁਸੀਂ ਹੋਰ ਕੀ ਬਿਜ਼ਨਸ ਕਰਦੇ? ਮੈਂ ਬੈਂਕਿੰਗ ਸੈਕਟਰ ਸੇ ਸਰ। ਬੈਂਕਿੰਗ ਸੈਕਟਰ। ਹਾਂਜੀ। ਕੁੜੀ ਵੀ ਤੁਸੀਂ ਜੀ? ਮੈਂ ਟੈਲੀਕਾਮ ਸੈਕਟਰ। ਟੈਲੀਕਾਮ ਸੈਕਟਰ ਚ ਦੋਨੋਂ ਬ੍ਰਦਰ ਜਦੋਂ ਕੰਮ ਕਰਦੇ, ਕੋਈ ਲੇਬਰ ਨਹੀਂ ਰੱਖਿਆ, ਆਪ ਹੀ ਸਾਰਾ? ਨਹੀਂ, ਆਪ ਹੀ ਮੈਨੇਜਰ ਹੈ ਦੋਨਾਂ। ਹਾਂਜੀ। ਕਿੰਨਾ ਟਾਈਮ ਦਿੰਦੇ ਨੇ? ਟਾਈਮ ਤਾਂ ਸਵੇਰੇ ਘੰਟਾ, ਡੇਢ ਘੰਟਾ, ਸ਼ਾਮੀ ਘੰਟਾ। ਇੰਨੇ ਨਾਲ ਚੱਲ ਜਾਂਦਾ? ਹਾਂ, ਵਧੀਆ ਚੱਲ ਜਾਂਦਾ ਪਾਰਟ ਟਾਈਮ। ਇਹ ਰੀਜਨਰੇਟ ਵਾ ਕਿ ਇਹਨਾਂ ਨੂੰ ਫਿਰ ਬਾਜ਼ਾਰੋਂ ਫਿਰ ਲਿਆ ਕੇ ਕਰਨਾ ਪੈਂਦਾ, ਕਿ ਜਾਂ ਰੀਜਨਰੇਟ ਹੋਈ ਜਾਂਦੇ? ਰੀਜਨਰੇਟ ਆਪਣਾ ਸਾਡੇ ਕੋਲ ਬਰੀਡਿੰਗ ਯੂਨਿਟ ਵੀ ਆਪਣਾ ਵਾ, ਫੈਟਿੰਗ ਯੂਨਿਟ ਵੀ ਆਪਣਾ, ਆਪਾਂ ਬਾਹਰੋਂ ਮਾਲ ਨਹੀਂ ਲੈ ਕੇ ਆਉਂਦੇ। ਆਪਣੀ ਬਰੀਡਿੰਗ ਯੂਨਿਟ, ਇਸ ਤੁਸੀਂ ਦੇਖਿਆ ਹੋਏਗਾ ਪਾਰਟੀਸ਼ਨ, ਇੱਕ ਸਾਈਡ ਬਰੀਡਿੰਗ ਯੂਨਿਟ ਹੈ, ਇੱਕ ਸਾਈਡ ਫੈਟਿੰਗ ਯੂਨਿਟ ਹੈ। ਹੁਣ ਜਿੱਦਾਂ ਬਰੀਡਿੰਗ ਤੇ ਸੂਈਆਂ ਸਾਰੀਆਂ, ਜਦੋਂ ਵੱਡੇ ਹੋ ਗਏ ਉਹਨਾਂ ਨੂੰ ਫਿਰ ਸਾਈਡ ਲੈ ਆਣਾ, ਉਦੋਂ ਫਿਰ ਰਿਸਟਾਰਟ ਹੋ ਜਾਂਦੀ। ਇੱਕ ਟਾਈਮ ਚ ਕਿੰਨੀ ਇਨਵੈਸਟਮੈਂਟ ਕਰਨੀ ਪਈ ਸਰ? ਇਹ ਤੇ ਵੇਖੋ, ਮੈਂ ਇਹ ਨਹੀਂ ਕਹਿੰਦਾ ਕਿ ਕੋਈ ਬੰਦਾ ਜੇ ਕਰਨਾ ਚਾਹਵੇ ਤੇ ਉਹ ਕੋਈ ਲੱਖਾਂ ਹੀ ਲਾ ਕੇ ਸ਼ੁਰੂ ਕਰੇ, ਕੋਈ ਹਜ਼ਾਰਾਂ ਨਾ ਕਰ ਲੇ। ਜਦੋਂ ਥੋੜਾ ਸਕਸੈਸਫੁਲ ਹੋਏਗਾ ਤੈਨੂੰ ਵਧਾ ਵੀ ਸਕਦਾ। ਮੈਂ ਇਹ ਨਹੀਂ ਕਹਿੰਦਾ ਵੀ, ਇੱਕ ਬਹੁਤ ਸਾਰੇ ਇਦਾਂ ਦੇ ਵੀ ਫਾਰਮਰ ਆ ਜਿਨ੍ਹਾਂ ਨੇ ਕੈਲਕੂਲੇਸ਼ਨ ਬਹੁਤ ਜ਼ਬਰਦਸਤ ਦੀ ਮਾਰੀ, ਕੰਮ ਕੀਤਾ,
ਜਦੋਂ ਫੀਡ ਦੀ ਵਾਰੀ ਆਈ ਉਦੋਂ ਹੱਥ ਖੜੇ ਹੋ ਗਏ। ਐਜ ਰਿਜ਼ਲਟ ਕੀ ਹੋਇਆ, ਉਹ ਫਾਰਮ ਬੰਦ ਹੋ ਗਏ, ਕੁਝ ਲੋਕਡਾਊਨ ਕਰਕੇ ਤੇ ਕੁਝ ਕੈਲਕੂਲੇਸ਼ਨ ਜਿਹੜੀ ਇਹਨਾਂ ਨੇ ਮਾਰ ਕੇ ਤੇ ਮਤਲਬ ਕਿ ਫਾਰਮ ਖੋਲ ਤੇ ਦਿੱਤੇ, ਬਟ ਮੈਨੇਜਮੈਂਟ ਦਾ ਨਹੀਂ ਕੋਈ ਨਾ ਹੈਗਾ ਸੀ। ਜਦੋਂ ਫੀਡ ਦਾ ਆਇਆ ਤਾਂ ਫੀਡ ਵਾਸਤੇ ਇਨਵੈਸਟਮੈਂਟ ਤਾਂ ਆਲਰੇਡੀ ਸਟਰਕਚਰ 'ਚ ਲੱਗ ਚੁੱਕੀ ਸੀ। ਅੱਛਾ, ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਪਿਗਸ ਜਿਹੜੇ ਆ ਉਹ ਚਿੱਕੜ ਦੇ ਵਿੱਚ ਗੰਦਗੀ ਖਾਂਦੇ ਆ, ਉਹ ਦੁਕਾਨਦਾਰ ਖਰੀਦਦੇ ਆ। ਤੁਸੀਂ ਕੀ ਪਾਉਂਦੇ ਹੋ? ਫੀਡ ਚੱਲਦੀ ਸਾਡੇ ਨਾਲ, ਸਪੈਸ਼ਲ ਕੰਪਨੀਆਂ ਨਾਲ ਫੀਡ ਬਣਾਉਂਦੀਆਂ, ਉਹ ਫੀਡ ਹੀ ਦੇਣੀ। ਬਾਹਰ ਨਹੀਂ ਛੱਡਦੇ? ਬਾਹਰ ਕੁਛ ਤੇ ਨਹੀਂ, ਅੰਦਰ ਹੀ ਰਹਿੰਦੇ, ਕਿਉਂਕਿ ਬਾਹਰ ਛੱਡਣ ਦਾ ਆਪਣੇ ਕੋਲ ਟਾਈਮ ਨਹੀਂ ਹਨਾ, ਤੇ ਆਪਣਾ ਅੰਦਰ ਹੀ। ਵੈਸੇ ਜ਼ਿਆਦਾਤਰ ਲੋਕ ਬਾਹਰ ਛੱਡ ਦਿੰਦੇ ਆ। ਨਹੀਂ, ਪਹਿਲਾਂ ਪਤਾ ਕੀ ਗੱਲ, ਸਮੇਂ ਦੇ ਨਾਲ ਸਭ ਕੁਝ ਬਦਲ ਗਿਆ। ਪਹਿਲਾਂ ਮੱਝਾਂ ਗਾਵਾਂ ਹਵੇਲੀਆਂ 'ਚ ਹੁੰਦੀਆਂ ਸੀ, ਉਹ ਇੱਕ ਡੇਅਰੀ ਫਾਰਮ ਉਦਯੋਗ ਬਣ ਗਿਆ। ਉਹ ਜਿਹੜੀ ਮੁਰਗੀਆਂ ਸੀ ਉਹ ਰੂੜੀਆਂ ਤੇ ਹੁੰਦੀਆਂ ਸੀ, ਉਹ ਕੈਦ ਕਰਕੇ ਉਹਨੂੰ ਇੱਕ ਪੋਲਟਰੀ ਦਾ ਨਾਮ ਦੇ ਦਿੱਤਾ। ਅੱਗੋਂ ਇੱਕ ਬੱਕਰੀਆਂ ਚਰਾਹਦ ਹੁੰਦੀ ਸੀ, ਚਾਰਦੇ ਰਹੇ ਆ, ਉਹਨੂੰ ਕੈਦ ਕਰਕੇ ਗੋਟ ਫਾਰਮ ਬਣ ਗਈ। ਹੁਣ ਸੂਰ ਆ, ਪਹਿਲਾਂ ਆਪਾਂ ਵੀ ਸੁਣਿਆ ਵਾ, ਸਾਨੂੰ ਵੀ ਸਟਾਰਟਿੰਗ ਤੋਂ ਲੋਕੀ ਕਹਿੰਦੇ ਰਹੇ ਤੁਸੀਂ ਹਸਨੀ 'ਚ ਛੱਡੋ ਕਰੋਗੇ ਜਾਂ ਕਿੱਦਾਂ ਇਹ ਹਨਾ, ਬਟ ਇਹ ਕੀ ਹੈ ਕਿ ਹੁਣ ਇੱਕ ਪਿਗ ਫਾਰਮਿੰਗ ਬਣ ਚੁੱਕੀ ਆ, ਉਹ ਜਿਹੜੀ ਇੱਕ ਪੰਜਾਬ ਪਤਾ ਕਿ ਇੰਡੀਆ ਲੈਵਲ ਤੇ ਇੱਕ ਵਧੀਆ ਬਿਜ਼ਨਸ ਕਰਦੀ ਪਈ। ਕਿੱਥੇ ਕਿੱਥੇ ਅਵਾਰਡ ਲੈ ਚੁੱਕੇ ਹੋ, ਕਿਤੇ ਅਵਾਰਡ ਵੀ ਲਏ? ਸੋ ਮੈਂ ਇੱਕ ਨੈਸ਼ਨਲ ਚੈਂਪੀਅਨਸ਼ਿਪ ਜਿੱਤੇ ਇਹਨਾਂ ਦੀ 3 ਵਾਰੀ। ਗੁਰਦਾਸਪੁਰ ਜਿਹੜਾ ਸਾਡੇ ਮੇਲਾ ਹੁੰਦਾ ਇੱਥੇ, ਉਹ ਮੈਂ ਜਿੱਤਿਆ। ਪੰਜਾਬ ਸਰਕਾਰ ਨੇ ਦੋ ਵਾਰੀ ਆਰਟੀਕਲ ਵੀ ਲਿਖੇ ਇਹਦੇ ਤੇ। ਸਾਡੇ ਮੁਹੰਮਦ ਸਫਾਕੀ ਉਹਨਾਂ ਨਾਲ ਮੇਰੀ ਵੀਸੀ ਹੋਈ ਹੈ, ਔਰ ਇਹ ਤੋਂ ਪਹਿਲਾਂ ਜਿਹੜੇ ਵੀਸੀ ਸਾਹਿਬ ਹੀ ਜਿਹੜੇ ਜਲੰਧਰ ਟ੍ਰਾਂਸਫਰ ਹੋਏ ਆ, ਉਹਨਾਂ ਨੇ ਮੇਰਾ ਆਰਟੀਕਲ ਆਪਣੇ ਪੇਜ ਤੇ ਪਾਇਆ ਹੈ। ਪਰਿਵਾਰ ਜਾਂ ਜਿਸ ਤਰ੍ਹਾਂ ਆਸ ਪੜੋਸ ਦੇ ਲੋਕ ਆ, ਉਹ ਜਦੋਂ ਇੱਥੇ ਵੇਖਦੇ ਆ ਜਾਂ ਉਹਨਾਂ ਨੂੰ ਪਤਾ ਲੱਗਦਾ ਜਾਂ ਰਿਸ਼ਤੇਦਾਰਾਂ ਨੂੰ ਪਤਾ ਲੱਗਾ, ਕੀ ਰਿਐਕਸ਼ਨ ਸੀ? ਸਰ ਐਕਸ਼ਨ ਸਟਾਰਟਿੰਗ ਤੇ ਜਦੋਂ ਕੋਈ ਕੰਮ ਕਰਦੇ ਆ ਆਪਾਂ, ਤੇ ਤੁਹਾਨੂੰ ਪਤਾ ਹੀ ਆ ਉਹਦਾ ਨੈਗੇਟਿਵ ਹੀ ਹੁੰਦਾ। ਜਦੋਂ ਤੁਸੀਂ ਉਸ ਚੀਜ਼ ਵਿੱਚ ਸਕਸੈਸਫੁਲ ਹੋ ਜਾਂਦੇ ਦੈਨ ਲੋਕੀ ਵੀ ਤੁਹਾਡੇ ਨਾਲ ਚੱਲਣਾ ਸ਼ੁਰੂ ਹੋ ਜਾਂਦੇ ਵੀ ਠੀਕ ਹੈ ਕੰਮ ਹੋ ਗਿਆ। ਜਦੋਂ ਫਿਰ ਮੰਨ ਲਓ ਜਿਸ ਤਰ੍ਹਾਂ ਭਾਈ ਨੇ ਦੱਸਿਆ ਕਿ ਪਹਿਲਾਂ ਮਾੜਾ ਮੋਟਾ ਦਿੱਕਤ ਆਉਂਦੀ ਆ, ਜਦੋਂ ਯਾਰਾਂ ਦੋਸਤਾਂ ਜਾਂਦੇ ਹੋ ਜਾਂ ਤੁਸੀਂ ਹੁਣ ਕੋਈ ਟੈਲੀਕਾਮ ਸੈਕਟਰ ਦੇ ਵਿੱਚ ਅਕਸਰ ਗੱਲ ਹੁੰਦੀ ਹੋਏਗੀ, ਉਹ ਫਿਰ ਕਿਸ ਤਰ੍ਹਾਂ ਦਾ ਰਿਐਕਸ਼ਨ ਦਿੰਦੇ ਆ? ਰਿਐਕਸ਼ਨ ਕਈ ਤਾਂ ਜਿਹੜੇ ਨੌਕਰੀ ਕਰਦੇ ਆ ਆਪਣੇ ਕਾਫੀ ਟਾਈਮ ਤੋਂ ਲੱਗੇ, ਜਿਨ੍ਹਾਂ ਨੇ ਨੌਕਰੀ ਦਾ ਸਵਾਦ ਲਿਆ, ਉਹ ਤਾਂ ਕਹਿੰਦੇ ਵੀ ਆਪਣਾ ਬਿਜ਼ਨਸ ਆ ਚਾਹੇ ਕੋਈ ਵੀ ਆ ਹਨਾ, ਕਿਉਂਕਿ ਉਹਨਾਂ ਨੇ ਨੌਕਰੀ ਦਾ ਸਵਾਦ ਲੈ ਲਿਆ। ਪਰ ਜਿਹੜੇ ਨਵੇਂ ਉਹ ਕਹਿੰਦੇ ਵੀ ਕੀ ਆ, ਟਾਈਮ ਪਾ ਕੇ ਪਤਾ ਲੱਗੇਗਾ ਉਹਨਾਂ ਨੂੰ ਕਿ ਆਪਣਾ ਕੰਮ। ਜੇ ਮਾਰਕੀਟਿੰਗ ਦੀ ਗੱਲ ਕੀਤੀ ਜਾਵੇ, ਲੋਕ ਇੱਥੋਂ ਆ ਕੇ ਪਰਚੇਸ ਕਰ ਜਾਂਦੇ ਕਿ ਜਾਂ ਫਿਰ ਜਾਣਾ ਪੈਂਦਾ ਕਿਤੇ ਮਾਰਕੀਟ? ਇੱਥੇ ਆਪਣੇ ਕੋਲ ਆ ਜਾਂਦੇ, ਵਪਾਰੀ ਵਗੈਰਾ ਆ ਜਾਂਦੇ ਆ, ਮਾਰਕੀਟਿੰਗ ਦੀ ਕੋਈ ਦਿੱਕਤ ਨਹੀਂ ਆ, ਆਪਣੇ ਵਪਾਰੀ ਆ ਜਾਂਦੇ, ਮਾਲ ਆਪੇ ਲੈ ਜਾਂਦੇ ਆ ਗੱਡੀਆਂ ਦਾ। ਕਿੰਨੀ ਦੇਰ ਬਾਅਦ ਬਰੀਡਿੰਗ ਹੁੰਦੀ ਆ? ਔਰ ਜੇ ਸਾਲ ਪੂਰੇ ਦੀ ਗੱਲ ਕੀਤੀ ਜਾਵੇ, ਕਣਕ ਤੇ ਝੋਨੇ ਨਾਲੋਂ ਕਿੰਨਾ ਅੰਤਰ ਆ ਕਮਾਈ ਦਾ ਜਾਂ ਫਿਰ ਲਾਗਤ ਦਾ? ਸਰ ਦੇਖੋ, ਜੇ ਲੱਗ ਦੀ ਗੱਲ ਕਰੀਏ ਤਾਂ 30 ਤੋਂ 35% ਜਿਹਦੇ ਚ ਮਾਰਜਨ ਹੈਗਾ। ਬਾਕੀ ਮਿਹਨਤ ਤੇ ਡਿਪੈਂਡ ਕਰਦਾ ਬੰਦੇ ਦੀ, ਉਹ ਕਿਸ ਹਿਸਾਬ ਦੀ ਮਿਹਨਤ ਕਰਦਾ ਪਿਆ। ਉਹ ਦੂਜੀ ਗੱਲ, ਇਹ ਜਿਹੜਾ ਮਾਲ ਆ ਇਹਨੂੰ ਸੇਲ ਆਊਟ ਕਰਨ 'ਚ ਸਾਨੂੰ ਕਿੰਨੀ ਦਿੱਕਤ ਨਹੀਂ ਆਉਂਦੀ। ਠੀਕ ਹੈ। ਮਾਰਕੀਟਿੰਗ ਦਾ ਕਿਸ ਤਰ੍ਹਾਂ ਰਹਿੰਦਾ? ਮਾਰਕੀਟਿੰਗ ਵਧੀਆ, ਸਾਡੀ ਨੇ ਇੱਕ ਐਸੋਸੀਏਸ਼ਨ ਬਣੀ ਹੋਈ ਹੈ ਪੰਜਾਬ ਲੈਵਲ ਦੀ, ਪਿਗਰੀ ਫਾਰਮ ਵੈਲਫੇਅਰ ਐਸੋਸੀਏਸ਼ਨ। ਸਾਡੇ ਗੁਰਦਾਸਪੁਰ ਦਾ ਇੱਕ ਗਰੁੱਪ ਬਣਿਆ ਹੋਇਆ, ਸਾਡੇ ਇੱਕ ਡਿਸਟ੍ਰਿਕਟ ਦਾ ਗਰੁੱਪ ਬਣਿਆ ਹੋਇਆ। ਸਰਦਾਰ ਹਰਮਿੰਦਰ ਸਿੰਘ ਜੀ ਜਿਹੜੇ ਇਹਨਾਂ ਦੇ ਸਰਪ੍ਰਸਤ ਪ੍ਰਧਾਨ ਆ ਪੰਜਾਬ ਲੈਵਲ ਦੇ, ਔਰ ਬਹੁਤ ਮਿਹਨਤ ਕਰਦੇ ਪਏ ਆ ਸਾਡੀ ਐਸੋਸੀਏਸ਼ਨ ਵਾਸਤੇ। ਉਹਨਾਂ ਦੀ ਬਦੌਲਤ ਹੀ ਅੱਜ 60 ਤੋਂ 210 ਰੁਪਏ ਮਾਲ ਦਾ ਰੇਟ ਪਹੁੰਚਿਆ। ਔਰ ਮਾਰਕੀਟ ਵਾਸਤੇ ਸਾਡਾ ਗਰੁੱਪ ਬਣਿਆ ਹੋਇਆ, ਉਹਦੇ ਵਿੱਚ ਆਪਾਂ ਨੋਟ ਕਰਾ ਦਿੰਦੇ ਹਾਂ ਕਿ ਜਿਹਦੇ ਕਿਹੜਾ ਕੋਲ ਕਿੰਨਾ ਮਾਲ ਆ, ਉਸ ਹਿਸਾਬ ਨਾਲ ਫਿਰ ਗੱਡੀ ਅਰੇਂਜ ਕਰ ਲੈਂਦੇ ਆ, ਇੱਕ ਥਾਂ ਗੱਡੀ ਲਾ ਕੇ। ਕਿੱਥੇ ਵਿਕਦਾ? ਪੂਰੇ ਪੰਜਾਬ 'ਚ ਜਾਂ ਬਾਹਰ? ਨਹੀਂ, ਸਾਡੇ ਫਿਲਹਾਲ ਦੀ ਕੀਤਾ ਪੰਜਾਬ 'ਚ ਇੰਨਾ ਕੋਈ ਅਜੇ ਭਰਵਾਂ ਹੁੰਗਾਰਾ ਨਹੀਂ ਇਹਨੂੰ ਮਿਲਿਆ, ਨਾ ਹੀ ਪਰ ਕੋਈ ਸਲੋਟਰ ਹਾਊਸ ਹੈ। ਜੇ ਸਲੋਟਰ ਹਾਊਸ ਲੱਗੇਗਾ ਤਾਂ ਸਾਡਾ ਹੀ ਫਾਇਦਾ ਹੈ। ਬਟ ਇਹ ਜਿਹੜਾ ਹੁਣ ਐਟ ਪ੍ਰੈਜ਼ੈਂਟ ਜਿਹੜਾ ਮਾਲ ਹੈ ਉਹ ਸਾਮ ਗੁਹਾਟੀ ਨਾਗਾਲੈਂਡ ਹੀ ਜਾਂਦਾ, ਉੱਧਰ ਹੀ ਜਾਂਦਾ। ਹਾਂਜੀ। ਜੇ ਕਣਕ ਝੋਨੇ ਦਾ ਮੈਂ ਪੁੱਛਿਆ ਸੀ, ਕਣਕ ਝੋਨੇ ਨਾਲੋਂ ਕਿੰਨਾ ਕੁ ਫਾਇਦਾ? ਸਰ ਜਿਹੜਾ ਮੇਰਾ ਕੰਮ ਹੈ ਅਸਲ ਵਿੱਚ ਨਾ ਮਿਹਨਤ ਹੈ ਸਰ, ਮੈਂ ਤੁਹਾਨੂੰ ਇਹ ਨਹੀਂ ਕਹਿੰਦਾ। ਮੈਂ ਕੰਪੈਰੀਜ਼ਨ ਵੇਖੋ, ਕੰਪੈਰੀਜ਼ਨ ਤਾਂ ਆਪਾਂ ਤਾਂ ਕਰੀਏ ਕਿ ਚੀਜ਼ ਕੋਈ ਆਪਣੇ ਆਪ ਹੀ ਹੁੰਦੀ ਆ, ਇਹ ਮਿਹਨਤ ਆ। ਜਿਹੜਾ ਉਧਰ ਮਿਹਨਤ ਕਰਦਾ ਉਹਨੂੰ ਉਹ ਚੰਗੀ ਲੱਗਦੀ ਹੈ, ਸਾਡੇ ਲਈ ਇਹ ਮਿਹਨਤ ਦਾ ਜਿਹੜਾ ਐਨੀਮਲ ਬਰਥ ਤੋਂ ਬਾਅਦ ਕਿੰਨੀ ਦੇਰ 'ਚ ਸੇਲ ਆਊਟ ਲਈ ਰੈਡੀ ਹੋ ਜਾਂਦਾ? ਸਰ ਬਰਥ ਤੋਂ ਬਾਅਦ ਇੱਕ ਐਨੀਮਲ ਜਿਹੜਾ ਨਾ 8 ਮਹੀਨੇ ਲੈ ਜਾਂਦਾ। ਹਾਂਜੀ। ਤੇ ਕਿੰਨਾ ਖਰਚਾ ਆਏਗਾ? ਸਰ ਮੈਂ ਕਹਿੰਦਾ ਜੇ 10,000 ਖਰਚਾ ਤਾਂ 3500 ਰੁਪਇਆ ਸਾਨੂੰ 3,3500 ਬਚ ਜਾਂਦਾ 8 ਮਹੀਨੇ 'ਚ। ਹਾਂਜੀ। ਦੋ ਭਰਾ ਨੇ, ਦੋਨੋਂ ਹੀ ਵੈਲ ਐਜੂਕੇਟਡ ਨੇ, ਡਿਗਰੀ ਹੋਲਡਰ ਨੇ। ਇੱਕ ਬੈਂਕਿੰਗ ਸੈਕਟਰ ਦੇ ਵਿੱਚ ਕੰਮ ਕਰ ਰਹੇ ਨੇ ਔਰ ਦੂਸਰੇ ਟੈਲੀਕਾਮ ਡਿਪਾਰਟਮੈਂਟ। ਪ੍ਰਾਈਵੇਟ ਤੌਰ ਤੇ ਬੇਸ਼ੱਕ ਦੋਨੋਂ ਹੀ ਨੌਕਰੀਆਂ ਕਰਦੇ ਆ, ਪਰ ਚੰਗੀ ਵਾਈਟ ਕਾਲਰ ਜੌਬ ਕਰਦੇ ਆ। ਪਰ ਇਸ ਦੇ ਨਾਲ
ਜਦੋਂ ਸ਼ੁਰੂਆਤ ਕੀਤੀ ਸੀ ਕਹਿੰਦੇ ਉਦੋਂ ਕਈ ਔਕੜਾਂ ਦਾ ਸਾਹਮਣਾ ਕਰਨਾ ਪਿਆ, ਪਰ ਅੱਜ ਜਦੋਂ ਕਾਮਯਾਬ ਹੋ ਗਏ ਆ ਤੇ ਪਰਿਵਾਰ ਵੀ ਨਾਲ, ਦੋਸਤ ਵੀ ਤਾਰੀਫ ਕਰਦੇ ਆ ਤੇ ਆਸ ਪੜੋਸ ਦੇ ਲੋਕ ਵੀ ਚੰਗਾ ਆਖਦੇ। ਪਰ ਪਿਗ ਫਾਰਮਿੰਗ ਦੀ ਕਹਿੰਦੇ ਸਾਨੂੰ ਕੋਈ ਤੰਗੀ ਨਹੀਂ, ਮਿਹਨਤ ਵੱਧ, ਜਿੰਨੀ ਮਿਹਨਤ ਕਰੋਗੇ ਉਹਨਾਂ ਮੁਨਾਫਾ ਵੱਧ ਹੋਏਗਾ। ਕੈਮਰਾਮੈਨ ਮਨੀ ਦੇ ਨਾਲ ਢਿੱਲੋਂ ਥਾ, ਦੈਨਿਕ ਸਵੇਰਾ ਟੀਵੀ, ਬਟਾਲਾ।